वाहिगुरु जी का खालसा, वाहिगुरु जी की फतेह। अमृतसर टाइम्स की खास पेशकश दो सवाल की पहली कड़ी वेख रहे सारे ही दर्शकों का स्वागत है जी। असी इस पेशकश राही चल रहे मसलों उत्ते नुक्ता मात्र झात मारन का यतन करया करांगे। अज की कड़ी विच असी गल करांगे अमरीका चीन के ताज़ा संबंधों बारे अते हाल ही विच अमरीका के राष्ट्रपति डोनाल्ड ट्रंप वालों H-1B वीजा संबंधी लए फैसले बारे। सो साडी इस गलबात विच साडे नाल ने त्रिदिवेश सिंह मैनी जी, जिहड़े कि जिंदल स्कूल ऑफ इंटरनेशनल अफेयर्स दे विच नीति माहिर ने। सो मैनी जी, तुहानू जी आया आखदे हां जी। वाहिगुरु जी का खालसा, वाहिगुरु जी। खालसा वाहिगुरु जी की फतेह। सो इन्नी दिनी जिदा अमरीका ते चीन विचाले एक तरह सीत जंग चल रही है, जिस दे चलदिआं वख-वख फैसले भी लए जा रहे ने, इस संबंध भविख विच की थां लैणगे इहदे भी वख-वख जिहड़े आ कयास उह लाए जा रहे ने। तुहाडे मुताबक चीन अमरीका विचकार चल रहे इन्हां संबंधां दे संसार अते दक्षिण एशिया दी सियासत उत्ते की असर पै सकदे ने? देखो जी, सब तो पहली गल तो यह है बई हुण जे आपां चीन और अमरीका दे तल्लुकात वेखीए तो दो तीन मसलियां करके इस वेले जिहड़ियां टेंशन दरारां ने दोवां दे विच वधियां ने। सब तो पहली गल तो देखो, जदों कोरोना वायरस शुरू महामारी तो पहला ट्रेड वॉर सीगियां व्यापार उत्ते। अच्छा, फिर डोनाल्ड ट्रंप ने सैंक्शन लाते सीगे टेलीकॉम कंपनीज उत्ते, कई सैंक्शन लातियां सी, जी और फिर महामारी आई। भी महामारी विच इन्हां ने बहुत ही मतलब मुखालफत की है चीन की, भी चीन जिहड़ा वो जिम्मेवार है इहदे वास्ते। पर वेखण वाली गल ये है जी, इंटरेस्टिंग बड़ी गल ये है भी जिन्ना मर्जी असी समझते भी ट्रंप जिहड़ा बड़ा हार्डलाइन लै रहे चीन के खिलाफ, पर उन्होंने नैशनल सिक्योरिटी एडवाइजर जिहड़े सीगे जॉन बोल्टन, उन्होंने अपने मेमोअर्स निकले ने, अपनी आप उन्होंने अपने एक्सपीरियंस दसे ने जो ट्रंप नालों काम कर रहे थे। सो सब बड़ी उन्होंने कहा है कि चीन उत्ते भी जिन्ना ट्रंप पब्लिकली स्टैंड लेंदा हार्डलाइन उन्ना नहीं है। इनफैक्ट बड़ी एक बड़ी मतलब अजीबो गरीब गल है भी मनुखी अधिकारों उत्ते चीन के खिलाफ, मतलब जो सिंजियांग उइगुर माइनॉरिटीज हो रहे हैं, ट्रंप ने कोई स्टैंड नहीं लिता है सच। यह गल बड़ी साफ निकल के आती है। सो मेरे ख्याल नाल की होएगा कि जे जे दा ट्रंप वापस आते हैं, चीन का जो मुद्दा है वो एक तो उन्होंने चोणों के वेले यूज करना है, थोड़ी अग्रेशन वधेगी, बयानबाजी वधेगी, सैंक्शन थोड़े होर लाणगे, बट चीनिया नू भी पता है भी ट्रंप नाल डील करना बड़ा सौखा है, क्योंकि यदि एज सच कोई देखो कोई डिप्लोमेसी उत्ते कोई कोई स्टेबिलिटी नहीं हैगी। दूजी गल है जे अपने जो एलायज ने पुराने, भावें जापान है, यू है, कैनेडा है, अमरीका दिया बहुत ज्यादा दरारा ने इस वेले। सो बड़ी एक पासे जो दुनिया वेखती है वह कहते जी ट्रंप जो बड़ी हार्डलाइन लै रहे चीन के खिलाफ, पर दूजे पासे मैनू यह लगता है कि चीन वास्ते ट्रंप जो जे वो फिर रीइलैक्ट होके आंदा है डील करना सौखा होगा। सो ए तो मेरे जे आप जे इम्प्लीकेशन वेखीए सब तो पहली गल तो यह बड़ी क्लियर है। और एक होर गल मैं जी ऐड करना चाह रहा है कि ईवन जिहड़ा जिहड़ा है टेक्नोलॉजी फर्म्स उत्ते जिहड़ी सैंक्शंस वगैरह ला रहे ने, इन्हां ने कोई ऐसा च एलायज नूं भी कोई बहुता कंसल्ट नहीं किया, करी जा रहे ने रोज कदी कोई सैंक्शन लाती। हुण एलायज नूं भी प्रॉब्लम आएगी, जिवें इत्थे बड़ी गल चलदी है बॉयकॉट दी, ट्रेड बॉयकॉट दी, सिमिलरली जे तुसीं सैंक्शंस लांदे हो टेलीकॉम दे ओवरनाइट ਤਾਂ ਕਈ ਮੁਲਕਾਂ ਨੂੰ ਪ੍ਰੋਬਲਮ ਹੋਵੇਗੀ, ਕਿਉਂਕਿ ਚੀਨ ਜਿਹੜੀ ਤੁਹਾਨੂੰ ਪਤਾ ਹੀ ਹੈ ਜਿਹੜੀ ਮਤਲਬ ਗਲੋਬਲ ਸਪਲਾਈ ਚੇਨ ਹੈ ਉਹਦੇ ਚੀਨ ਦਾ ਬਹੁਤ ਅਹਿਮ ਕਿਰਦਾਰ ਹੈ, ਉਹਨੂੰ ਬਿਲਕੁਲ ਬਿਲਕੁਲ ਇਗਨੋਰ ਨਹੀਂ ਕਰ ਸਕਦੇ। ਸੋ ਇਹ ਬੜਾ ਮਿਲਿਆ ਜੁਲਿਆ ਜਿਹਾ ਕੰਮ ਹੈਗਾ। ਔਰ ਪਰ ਬੇਸਿਕ ਗੱਲ ਇਹ ਹੀ ਹੈ ਅਲਟੀਮੇਟਲੀ ਕਿ ਟਰੰਪ ਜਿਹੜਾ ਹੈ ਹੀ ਇਜ਼ ਟੂ ਪ੍ਰੈਡਿਕਟੇਬਲ, ਚੀਨੀਆਂ ਵਾਸਤੇ ਜ਼ਿਆਦਾ ਪ੍ਰੈਡਿਕਟੇਬਲ ਹੈ, ਉਹਨੂੰ ਰੀਡ ਕਰਨਾ ਬੜਾ, ਸੋ ਉਹਨਾਂ ਨੂੰ ਬੜਾ ਸੂਟ ਕਰਦਾ ਹੈ ਬੇਸਿਕਲੀ ਇਹੋ ਜਿਹਾ ਯੂਐਸ ਪ੍ਰੈਜ਼ੀਡੈਂਟ। ਤੇ ਨਾਲ ਹੀ ਜਿੱਦਾਂ ਹੁਣੀ ਹਾਲ ਹੀ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਟਰੰਪ ਨੇ ਜਿਹੜਾ ਹੈਗਾ ਆ ਉਹ ਘਰੇਲੂ ਪੱਧਰ ਦੇ ਉੱਤੇ ਬੇਰੁਜ਼ਗਾਰੀ ਵਧਣ ਦੇ ਹਵਾਲੇ ਦੇ ਨਾਲ H-1B ਵੀਜ਼ਾ ਉੱਤੇ ਵੀ 31 ਦਸੰਬਰ ਤੱਕ ਰੋਕ ਲਾਉਣ ਦਾ ਜਿਹੜਾ ਉਹ ਫੈਸਲਾ ਸੁਣਾਇਆ ਹੈ ਨਾ। ਤੇ ਨਾਲ ਹੀ ਜ਼ਿਕਰਯੋਗ ਹੈ ਕਿ ਇਹ ਫੈਸਲਾ ਆਉਣ ਵਾਲੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਲਿਆ ਗਿਆ ਹੈ ਨਾ। ਇਸ ਦਾ ਜਿਹੜਾ ਹੈਗਾ ਆ ਉਹ ਅਸਰ ਪ੍ਰਵਾਸੀਆਂ ਤੇ ਜਾਂ ਕਹੀਏ ਆਉਣ ਵਾਲੀਆਂ ਅੱਗੇ ਜਿਹੜੀਆਂ ਚੋਣਾਂ ਨੇ ਉਹਨਾਂ ਤੇ ਤੁਸੀਂ ਕੀ ਵੇਖਦੇ ਹੋ ਕਿ ਕੀ ਅਸਰ ਇਹਦਾ ਹੋਣਾ ਹੈ? ਦੇਖੋ ਜੀ, ਗੱਲ ਇਹ ਹੈ ਵੀ ਜਿਹੜੇ ਜਨੂਬੀ ਏਸ਼ੀਆ ਦੇ ਜਿਹੜੇ ਵੋਟਰ ਨੇ, ਸਾਊਥ ਏਸ਼ੀਅਨ ਮੂਲ ਦੇ ਜਿਹੜੇ ਵੋਟਰ ਨੇ ਅਮਰੀਕਾ ਜਨਰਲੀ, ਉਹ ਵੈਸੇ ਡੈਮੋਕਰੈਟਸ ਨੂੰ ਹੀ ਵੋਟ ਪਾਉਂਦੇ ਨੇ ਆਮ ਤੌਰ ਤੇ, ਇਮੀਗ੍ਰੇਸ਼ਨ ਪਾਲਿਸੀਜ਼ ਕਰਕੇ, ਔਰ ਬੇਸਿਕਲੀ ਜਿਹੜੀ ਈਵਨ ਡੋਮੈਸਟਿਕਲੀ ਜਿਹੜੇ ਸਮਾਜਿਕ ਮੁੱਦਿਆਂ ਉੱਤੇ ਜਿਹੜੇ ਡੈਮੋਕਰੈਟਸ ਨੇ ਉਹਨਾਂ ਨੂੰ ਥੋੜ੍ਹਾ ਸਿੰਪਥੈਟਿਕ ਮੰਨਿਆ ਜਾਂਦਾ ਇਮੀਗ੍ਰੈਂਟਸ ਵੱਲ। ਬਟ ਪਿਛਲੇ 3-4 ਸਾਲਾਂ 'ਚ
ਇੱਕ ਟ੍ਰੈਂਡ ਜਿਹਾ ਬਣਿਆ, ਸਪੈਸ਼ਲੀ ਆਪਾਂ ਜੇ ਦੇਖੀਏ ਕੁਛ ਜਿਹੜੀਆਂ ਇੰਡੀਅਨ ਜਿਹੜੀਆਂ ਹਿੰਦੂ ਰਾਈਟ ਵਿੰਗ ਜਿਹੜੇ ਗਰੁੱਪਸ ਨੇ, ਇਹ ਟਰੰਪ ਨੂੰ ਸਪੋਰਟ ਕਰਦੇ ਨੇ ਕਿਉਂਕਿ ਕਈ ਮੁੱਦਿਆਂ ਉੱਤੇ ਮਤਲਬ ਕਾਮਨੈਲਿਟੀਜ਼ ਨੇ। ਜਦੋਂ ਟਰੰਪ ਆਇਆ ਸੀ, ਜਿਹੜਾ ਉਹਦਾ ਸਟੈਂਡ ਸੀਗਾ ਮੁਸਲਮਾਨ ਮੁਸਲਿਮ ਕੰਟਰੀਜ਼ ਦੇ ਵੱਲ, ਔਰ ਜਿਹੜਾ ਰਾਈਟ ਵਿੰਗ ਹੈਗਾ ਇੱਥੇ ਦਾ, ਕਿਤੇ ਨਾ ਕਿਤੇ ਆਪਸ ਵਿੱਚ ਮੇਲ ਖਾਂਦਾ। ਬਟ ਜਿਹੜਾ ਟਰੰਪ ਨੇ H-1B ਤੇ ਸਟੈਂਡ ਲਿੱਤਾ ਹੈ, ਇਹ ਬੜਾ ਕਲੀਅਰ ਸਬਕ ਹੈ ਕਿ ਬਈ ਇੱਕ ਪਾਸੇ ਤੁਸੀਂ ਠੀਕ ਹੈ, ਕੋਈ ਸਟ੍ਰੈਟੇਜਿਕ ਗੱਲਾਂ ਉੱਤੇ ਤੁਹਾਡੀ ਆਪਸ ਵਿੱਚ ਤਾਲਮੇਲ ਹੋ ਸਕਦੀ ਹੈ, ਬਟ ਇਕਨੋਮਿਕ ਮੁੱਦਿਆਂ ਉੱਤੇ ਡਿਵੈਲਪਿੰਗ ਵਰਲਡ ਵਾਸਤੇ, ਖਾਸ ਕਰਕੇ ਸਾਊਥ ਏਸ਼ੀਆ ਵਾਸਤੇ ਔਰ ਈਵਨ ਇੰਡੀਆ ਵਾਸਤੇ ਬਹੁਤ ਡੈਮੇਜਿੰਗ ਹੈ ਜਿਹੜਾ ਇਹਨਾਂ ਨੇ ਸਟੈਂਡ ਲਿੱਤਾ H-1B ਦਾ। ਕਿਉਂਕਿ 2019 ਜਿੰਨੇ ਵੀ H-1B ਵੀਜ਼ਾਸ ਜਿਹੜੇ ਇਸ਼ੂ ਹੋਏ ਸੀਗੇ, ਉਹਨਾਂ ਚੋਂ 72% ਜਿਹੜਾ ਹੈਗਾ ਉਹ ਇੰਡੀਅਨ ਪ੍ਰੋਫੈਸ਼ਨਲਸ ਨੂੰ ਇਸ਼ੂ ਹੋਏ ਸੀਗੇ। ਔਰ ਇਸ ਵਾਰ ਵੀ ਹੁਣ ਜਿਹੜਾ ਟਰੰਪ ਨੇ ਡਿਸੀਜਨ ਲਿੱਤਾ ਹੈ ਵੀ H-1B ਕੈਂਸਲ ਕਰਦੇ ਨੇ ਟਿਲ ਦੀ ਐਂਡ ਆਫ 2020, ਇਹਦੇ ਨਾਲ ਔਰ ਗ੍ਰੀਨ ਕਾਰਡਸ ਦੀ ਵੀ ਇਸ਼ੂ ਹੁਣ ਸੁੱਤੇ, ਟੋਟਲ ਆਪਾਂ ਜੇ ਲਈਏ 375,000 ਲੋਕਾਂ ਉੱਤੇ ਅਸਰ ਪਏਗਾ ਔਰ ਉਹਦੇ ਵਿੱਚ ਵੀ ਕਾਫੀ ਪਰਸੈਂਟੇਜ ਜਿਹੜੀ ਉਹ ਇੰਡੀਅਨਸ ਦੀ ਹੈ। ਸੋ ਮਤਲਬ ਗੱਲ ਇਹ ਹੈ, ਬੜੀ ਇੰਟਰਸਟਿੰਗ ਉਹੀ ਗੱਲ ਆ ਜਾਂਦੀ ਵੀ ਅਸੀਂ ਕਹਿੰਦੇ ਜੀ ਇੰਡੀਆ 'ਚ ਬੜੀ ਸੋਚ ਬਣ ਗਈ ਜੀ, ਰਿਪਬਲਿਕਨਸ ਬੜੇ ਵਧੀਆ ਨੇ, ਬਟ ਮੇਨ ਗੱਲ ਉਹ ਇਸ ਕਰਕੇ ਇਹਨਾਂ ਨੂੰ ਇਹ ਲੱਗਦਾ ਕਿਉਂਕਿ ਜਿਹੜੇ ਰਿਪਬਲਿਕਨਸ ਨੇ ਕਦੀ ਉਹ ਹੁਣ ਸਪੈਸ਼ਲੀ ਟਰੰਪ ਜਿਹੜਾ ਹੈ ਉਹ ਮਨੁੱਖੀ ਅਧਿਕਾਰਾਂ ਤੇ ਜ਼ਿਆਦਾ ਨਹੀਂ ਬੋਲਿਆ। ਹੁਣ ਜੋ ਬਾਇਡਨ ਜਿਹੜਾ ਹੈ H-1B ਤੇ ਉਹਨੇ ਅੱਜ ਬਿਆਨ ਦਿੱਤਾ, ਕੱਲ ਬਿਆਨ ਦਿੱਤਾ ਸੀਗਾ ਵੀ ਜੇ ਮੈਂ ਪਾਲਿਸੀ ਰਿਵਰਸ ਕਰਾਂਗਾ, ਬਟ ਦੂਜੇ ਪਾਸੇ ਬਹੁਤ ਵਧੀਆ ਮਾਈਨੋਰਿਟੀਜ਼ ਵਾਸਤੇ, ਖਾਸ ਕਰਕੇ ਸਾਊਥ ਏਸ਼ੀਆ ਵਿੱਚ ਉਹਨੇ ਬਹੁਤ ਬਹੁਤ ਇਨਕਰੇਜਿੰਗ ਸਾਈਨਸ ਨੇ, ਕਿਉਂਕਿ CAA ਦੇ ਖਿਲਾਫ ਵੀ ਬੋਲਿਆ, NRC ਦੇ ਖਿਲਾਫ ਵੀ ਬੋਲਿਆ ਔਰ ਵੈਸੇ ਵੀ ਜਨਰਲੀ ਉਹ ਮਨੁੱਖੀ ਅਧਿਕਾਰਾਂ ਦੇ ਹੱਕ ਵਿੱਚ ਬੋਲਿਆ। ਸੋ ਇਹ ਕੰਟਰਡਿਕਸ਼ਨ ਆ ਜਾਂਦੀ ਹੈ। ਡੈਮੋਕਰੈਟ ਦੀ ਜਿਹੜੀ ਬੇਸਿਕ ਪਾਲਿਸੀ ਹੈ ਉਹ ਇਹ ਹੈ ਵੀ ਤੁਸੀਂ ਆਪਣੇ ਇਕਨੋਮਿਕ ਲਿੰਕੇਜਸ ਵਧਾਓ, ਪੀਪਲ ਟੂ ਪੀਪਲ ਕੰਟੈਕਟ ਵਧਾਓ, ਸੋਫਟ ਪਾਵਰ ਵਗੈਰਾ ਵਧਾਓ, ਬਟ ਹਿਊਮਨ ਰਾਈਟਸ ਵਗੈਰਾ ਲਿਬਰਲ ਇਸ਼ੂ ਤੇ ਫਿਰ ਵੀ ਬੋਲਦੇ ਨੇ। ਰਿਪਬਲਿਕਨ ਜਿਹੜੇ ਨੇ ਆਮ ਤੌਰ ਤੇ ਉਸਰੇ ਉਹਨਾਂ ਨੂੰ ਕੋਈ ਮਨੁੱਖੀ ਅਧਿਕਾਰਾਂ ਨਾਲ ਉਹਨਾਂ ਦੀ ਕੋਈ ਲੈਣਾ ਦੇਣਾ ਐਸਾ ਚਾਹੇ ਨਹੀਂ, ਉਹ ਬਿਜ਼ਨਸ ਦੀ ਗੱਲ ਜ਼ਿਆਦਾ ਕਰਦੇ ਨੇ। ਸੋ ਹੁਣ ਵੇਖਣ ਵਾਲੀ ਗੱਲ ਇਹ ਹੈ, ਇਸ ਵੇਲੇ ਬਾਈਡਨ ਨੇ ਬਹੁਤ ਵੱਡੀ ਲੀਡ ਪਕੜ ਲਿੱਤੀ ਹੈ ਟਰੰਪ ਉੱਤੇ। ਸੋ ਜੇ ਕਿਤੇ ਜੋ ਬਾਈਡਨ ਜਿੱਤ ਕੇ ਆਉਂਦੇ ਨੇ, ਇਹ ਮੇਰੇ ਖਿਆਲ ਗਲੋਬਲ ਆਰਡਰ ਵਾਸਤੇ ਬਹੁਤ ਵਧੀਆ ਹੋਏਗਾ, ਕਿਉਂਕਿ ਜਿਹੜਾ ਇਸ ਵੇਲੇ ਜਿਹੜਾ ਰਾਈਟ ਵਿੰਗ ਦੁਨੀਆ ਭਰ ਵਿੱਚ ਜਿਹੜਾ ਟ੍ਰੈਂਡ ਚੱਲ ਰਿਹਾ ਹੈ, ਐਟਲੀਸਟ ਉਹ ਸਾਈਕਲ ਜਿਹੜਾ ਟੁੱਟੇਗਾ। ਦੂਜੀ ਗੱਲ ਹੈ, ਜਿਹੜਾ ਅਮਰੀਕਾ ਨੇ ਜਿਹੜਾ ਰੁੱਖ ਅਪਣਾਇਆ ਦੁਨੀਆ ਭਰ ਵੱਲ, ਟੋਟਲੀ ਆਈਸੋਲੇਸ਼ਨਿਸਟ ਔਰ ਕਦੇ ਨਹੀਂ ਬੋਲਣਾ ਕਿਤੇ ਕੋਈ ਵਧੀਕੀਆਂ ਕਿਤੇ ਹੋ ਰਹੀਆਂ ਗੱਲ ਨਹੀਂ ਕਰਨੀ, ਉਹ ਥੋੜਾ ਜਿਹਾ ਉਹਦੇ 'ਚ ਤਬਦੀਲ ਆਏਗੀ। ਅਮਰੀਕਾ ਨੇ ਆਪਣੇ ਹਿੱਤ ਵੇਖਣੇ ਨੇ ਡੈਮੋਕਰੈਟ ਗਵਰਨਮੈਂਟ, ਪਰ ਕਹਿਣ ਨੂੰ ਐਟਲੀਸਟ ਕਈ ਗੱਲਾਂ ਉੱਤੇ ਉਹਨਾਂ ਨਾਲ ਥੋੜਾ ਉਹਨਾਂ ਦਾ ਸਟੈਂਡ ਜਿਹੜਾ ਬਿਲਕੁਲ ਅੱਡ ਹੈ ਰਿਪਬਲਿਕਨਸ ਤੋਂ। ਤੇ ਮੈਂ ਕਹਾਂਗਾ ਕਿ ਜਨੂਬੀ ਏਸ਼ੀਆ ਵਾਸਤੇ ਵੀ ਔਰ ਜਿਹੜਾ ਗਲੋਬਲ ਆਰਡਰ ਵੀ ਹੈ, ਜੇ ਉੱਥੇ ਜੇ ਰਿਵਰਸਲ ਅਸੀਂ ਚਾਹੁੰਦੇ ਹਾਂ ਤਾਂ ਫਿਰ ਜਿਹੜੇ ਔਰ ਹਲੇ ਤੱਕ ਜਿਹੜੇ ਬਿਆਨ ਆਏ ਨੇ ਜੋ ਬਾਈਡਨ ਦੇ, ਉਹ ਬੜੇ ਇਨਕਰੇਜਿੰਗ ਨੇ ਡੈਮੋਕਰੈਟਸ ਇਸ ਕੰਟੈਕਸਟ ਵਿੱਚ, ਕਾਫੀ ਇਨਕਰੇਜਿੰਗ ਹੈ। ਸ਼ੁਕਰੀਆ ਤੁਹਾਡਾ ਮੈਨੀ ਜੀ ਸਾਡੀ ਅੱਜ ਦੀ ਇਸ ਗੱਲਬਾਤ ਦੇ ਵਿੱਚ ਆਉਣ ਲਈ। ਦਰਸ਼ਕਾਂ ਨੂੰ ਬੇਨਤੀ ਹੈ ਕਿ ਤੁਹਾਡੇ ਇਸ ਪੇਸ਼ਕਸ਼ ਦੇ ਸੰਬੰਧੀ ਕੀ ਰਾਏ, ਕੀ ਤੁਹਾਡੇ ਸਵਾਲ ਨੇ, ਉਹ ਸਾਨੂੰ ਸਾਡੇ ਫੇਸਬੁੱਕ ਸਫ਼ੇ ਦੇ ਉੱਤੇ ਤੇ ਸਾਨੂੰ ਸਾਡੇ ਵਿਜਲ ਪਤੇ ਦੇ ਉੱਤੇ ਜਿਹੜਾ ਕਿ editor@amritsartimes.com ਦੇ ਉੱਤੇ ਤੁਸੀਂ ਜ਼ਰੂਰ ਭੇਜਣਾ ਜੀ, ਤਾਂ ਕਿ ਅਸੀਂ ਤੁਹਾਡੇ ਵਿਚਾਰਾਂ ਦੇ ਉੱਤੇ ਅਮਲ ਕਰੀਏ। ਸੋ ਅੱਜ ਦੇ ਲਈ ਇੰਨਾ ਜੀ, ਅਗਲੀ ਪੇਸ਼ਕਸ਼ ਦੇ ਵਿੱਚ ਦੁਬਾਰਾ ਮਿਲਾਂਗੇ ਜੀ। ਬਹੁਤ ਹੀ ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।